वाहिगुरु जी का खालसा, वाहिगुरु जी की फतेह। पहरेदार चैनल देख रहे दर्शकों का मैं रीना रत्तू स्वागत करती हाँ। हाजरा थोड़े लिए अज का मुद्दा प्रोग्राम लैके। साडा अज का मुद्दा है सरबत खालसा वालों थापे गए तीनों जथेदारों बादल सरकार ने जेल च तुन दिता है। आखिर सरकार की इस पिछे की मनसा है? साडा अज का मुद्दा इस संबंधी। साढ़े न स्टूडियो मौजूद ने पहरेदार के मुख संपादक सरदार जसपाल सिंह हेरा जी। वीर जी वाहिगुरु जी का खालसा, वाहिगुरु जी की फतेह। सरबत खालसा वालों थापे गए जत्थेदारां नूं बादल सरकार ने जेल च डक दिता है। जदों इन्हां जत्थेदारां नूं जिन्हां दी कौम ने खुद अगवाई कीती सी हुण जेल च डक दिता गया है, उस तों बाद कौम दे विच जो रोह ते रोस है वह होर भड़केगा ते आउण वाले दिनां दे विच सरकार दा इस ते की प्रभाव पवेगा? देखो बीबा, जिहड़ी गल तुसीं कीती आ ते जिहड़ा कुछ दिवाली वाले दिन वापरिया, हाँ जी, कि सरबत खालसा जिहड़ा आपां कल भी इह गल कीती सी कि सरबत खालसा दे विच जिस तरह हुम हमा के सिख संगतां पुज्जियां सी, एड्डी वड्डी गिणती नूं देख के बादल ने के ते बादल क्या दे जिहड़े आका ने मोदी के, ओह दोन्ने मतलब अंदरों दिलों असीं कह सकदे कि दिलों डरे ने, तंगे ने। सो अज जिहड़ी साडे सामणे आया कि बादल सरकार ने बिना किसी कारण दे, आपां कल भी गल कीती सी कि जथेदार ध्यान सिंह मंड ने वो सरबत खालसा च ये गल कही सी जदों पत्रकारां ने पुछया सी कि तुसीं कल नूं दिवाली ते संदेश देण जाओगे, उन्होंने कहा सी जाऊँगा जी, क्योंकि मेरा ये ड्यूटी आ, मेरा ये फर्ज आ, कौम ने मैनू जिम्मेवारी सौंपी है, मैं जथेदार कार्यकारी जथेदार हाँ श्री अकाल तख्त साहब का। सो मेरी ये क्योंकि ड्यूटी है तो मैं संदेश देण जाऊँगा, परंतु जिथे मैनू रोकणगे, जिथे मैनू सरकार जां श्रोमणी कमेटी जां बादल के रोकणगे, मैं उत्थे ही खड़ के अपना संदेश दे के वापस आ जाऊंगा। मतलब ये गल साफ कर दिती सी समुचे जथेदारां ने कि वह किसी भी तरह की कोई भड़काऊ कार्रवाई है जिहड़ी वह नहीं करनगे। सो इस दे बावजूद सरकार ने सारे ही जथेदारां नूं, इतिहास सिंह मंड नूं, भाई अमरीक सिंह जनाला नूं, भाई बलजीत सिंह दादूवाल नूं, सारिआं नूं ही डक्कण की कोशिश की कि वह तख्तां ते ना पहुँच सकन। सो जदों सरकार ने यह भड़काऊ कार्रवाई की, भाई अमरीक सिंह जनाला नूं उन्हां दा जिहड़ा मुख केंद्र आ उत्थे, इसी तरह जिहड़े भाई दादूवाल आ उन्हां नूं, ते इसी तरह उन्होंने ध्यान सिंह मंड नूं भी कोशिश की, परंतु ध्यान सिंह मंड सी जिहड़े वह चकमा दे के मतलब अपना भेस बटा के श्री अकाल तख्त साहब ते पहुँचे, ते उत्थे उन्होंने उस समय जदों अकाल तख्त दा जिहड़ा श्रोमणी कमेटी का जथेदार आ वह अपना संदेश दे रहा सी दर्शनी ड्यूटी तो, ते उहदे विरुद्ध सिख संगतां सी जिहड़ियां वह कालियां झंडियां दे नाल रोस प्रदर्शन कर रही सी, मक्कड़ दे विरुद्ध रोस प्रदर्शन कर रही सी। उस समय भाई ध्यान सिंह मंड ने श्री अकाल तख्त साहब ते जिथे ढाडी बारह गाँवते ने उत्थे खड़ के कौम के नाम संदेश दिता, तो सरकार ने उन्होंने जदों वो संदेश देन तो बाद वापस जा रहे सी, जो कार्रवाई होनी सी हो गई शांतमई ढंग नाल हो गई, जदों वो वापस जा रहे सी तां उन्होंने जसकरण सिंह कान सिंह माला ते सतनाम सिंह मनावा उन्होंने दे नाल गिरफ्तार करके शेरटे थाने बंद कर दिता। सो अज सरकार ने इन सारे तिना जथेदारां नूं, भाई ध्यान सिंह मंड नूं, भाई अमरीक सिंह जनाला नूं, भाई बलजीत सिंह दादूवाल नूं, तिन्हां नूं उन्हां नूं जेलां दे विच डक दिता, वक्खो वक्खरियां जेलां दे विच भेज दिता, किसे नूं पट्टी भेजता, किसे नूं फिरोजपुर भेजता, किसे नूं पठानकोट भेजता। सो वक्खो वक्खरियां पंजाब दीआं जेलां च ये तिन्नों जथेदार ने जिहड़े जिन्हां नूं कौम ने थापिया सी, उह तिन्नों जथेदार अज दी तरीक दे विच पंजाब बादल सरकार वल्लों जेलां च डक दित्ते गए ने। उहदे नाल सिमरनजीत सिंह मान उन्होंने भी गिरफ्तार किया गया सी, परंतु क्योंकि उन्होंने सेहत खराब आ इस करके वह गुरु नानक मिशन हस्पताल जेरे इलाज ने, परंतु सरकार के कब्जे च ने, सरकार की गिरफ्तारी दे थले ने। सो इस तरह भाई मोहकम सिंह उन्होंने भी लुधियाना जेल च भेज दिता गया, गुरदीप सिंह बठिंडा जिहड़ा उन्हें भी अज खुद बठिंडे साहब की गिरफ्तारी दी है, तो उत्थे जथेदार ज्ञानी बलवंत सिंह नंदगढ़ की अगुवाई सिख संगत ने यह जिहड़ियां जथेदारां दीआं गिरफ्तारियां हुई ने उहदे विरुद्ध रोस धरना भी दिता। सो ये जो कुछ सरकार ने किया इहदे पिछे आखिर नूं कारण की आ कि सरकार एक तो इस गल तो डरी हुई सी कि जिस तरह आप महारियां सिख संगतां
ਇੰਨੀ ਵੱਡੀ ਗਿਣਤੀ 'ਚ ਸਰਬੱਤ ਖਾਲਸਾ 'ਚ ਸ਼ਾਮਿਲ ਹੋਈਆਂ, ਕਿਤੇ ਉਹੀ ਨਾ ਹੋਵੇ ਕਿ ਜਦੋਂ ਇਹ ਜਥੇਦਾਰ ਵੱਖੋ ਵੱਖਰੇ ਤਖਤਾਂ 'ਤੇ ਜਿੱਥੇ ਜਿੱਥੋਂ ਦੇ ਉਹ ਜਥੇਦਾਰ ਥਾਪੇ ਗਏ ਨੇ ਉੱਥੇ ਜਾਣ ਦੀ ਕੋਸ਼ਿਸ਼, ਜਾਣ ਸੰਦੇਸ਼ ਦੇਣ ਦੇ ਲਈ, ਉਸੇ ਤਰ੍ਹਾਂ ਕਿਤੇ ਸੰਗਤਾਂ ਦੀਆਂ ਵਹੀਰਾਂ ਉਹਨਾਂ ਦੇ ਨਾਲ ਜਾ ਕੇ ਉੱਥੇ ਤਖਤਾਂ 'ਤੇ ਕਬਜ਼ਾ ਨਾ ਕਰ ਲੈਣ, ਸਰਕਾਰ ਦਾ ਪਹਿਲਾ ਡਰ। ਦੂਜੀ ਗੱਲ ਜਿਹੜੀ ਮੈਂ ਸਮਝਦਾ ਕਿ ਸਰਕਾਰ ਨੇ ਆਪਣੇ ਇਸ ਧੱਕੇ ਦੇ ਨਾਲ, ਆਪਣੇ ਇਸ ਜ਼ੋਰ ਦੇ ਨਾਲ, ਆਪਣੇ ਇਸ ਜਬਰ ਦੇ ਨਾਲ ਕੌਮ ਨੂੰ ਇਹ ਦਿਖਾਉਣ ਦਾ ਵੀ ਯਤਨ ਕੀਤਾ ਕਿ ਜਿਹੜੀ ਸਤਹ ਉਹ ਬਹੁਤ ਵੱਡੀ ਤਾਕਤ ਹੁੰਦੀ ਆ, ਤੁਸੀਂ ਜਥੇਦਾਰ ਥਾਪ ਲਓ, ਅਸੀਂ ਤੁਹਾਡੇ ਜੇਲ੍ਹਾਂ 'ਚ ਬੰਦ ਕਰਤੇ। ਸੋ ਕੌਮ ਦਾ ਮੂੰਹ ਚੜਾਉਣ ਦੇ ਲਈ ਅਸੀਂ ਕਹਿ ਲਈਏ, ਕੌਮ ਨੇ ਜਿਹੜੀ ਸਰਬੱਤ ਖਾਲਸਾ ਦੇ ਰੂਪ ਦੇ ਵਿੱਚ ਇੱਕ ਬੰਗਾਰ ਦਿੱਤੀ ਸੀ ਸਰਕਾਰ ਨੂੰ, ਉਹਦੀ ਬੁਖਲਾਟ ਕਹਿ ਲਈਏ ਕਿ ਸਰਕਾਰ ਨੇ ਇਹ ਮਤਲਬ ਕੁਝ ਹੀ ਕੋਸ਼ਿਸ਼ ਕਰਕੇ ਕੌਮ ਨੂੰ ਇਹ ਵਿਖਾਉਣ ਦਾ ਯਤਨ ਕੀਤਾ ਕਿ ਸਰਬ ਸ਼ਕਤੀਮਾਨ ਜਿਹੜੀ ਸਮੇਂ ਦੀ ਸਰਕਾਰ ਹੁੰਦੀ ਆ ਉਹਦੇ ਅੱਗੇ ਕੋਈ ਤਾਕਤ ਆ ਜਿਹੜੀ ਉਹਦੀ ਕੋਈ ਬੁੱਕਤ ਨਹੀਂ ਹੁੰਦੀ। ਸੋ ਇਸ ਕਾਰਨ ਅੱਜ ਜਿਹੜੇ ਵੱਖੋ ਵੱਖਰੇ ਸਾਡੇ ਤਿੰਨੇ ਕੌਮ ਨੇ ਜਥੇਦਾਰ ਥਾਪੇ ਸੀ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰ ਦਿੱਤਾ। ਮਾਨ ਦਲ ਦੇ ਜਿਹੜੇ ਵਰਕਰ ਨੇ ਉਹਨਾਂ ਦੀ ਫੋਟੋ ਫੜਾਈ ਸ਼ੁਰੂ ਹੋ ਰਹੀ ਆ, ਜਿਹੜੇ ਨਾਮੀ ਆਗੂ ਨੇ ਉਹਨਾਂ ਦੀ ਵੀ ਫੋਟੋ ਫੜਾਈ ਜਿਹੜੀ ਸ਼ੁਰੂ ਹੋ ਰਹੀ ਆ। ਪਰੰਤੂ ਜਿਹੜਾ ਤੁਸੀਂ ਸਵਾਲ ਕੀਤਾ ਕਿ ਇਹ ਜੋ ਕੁਝ ਸਰਕਾਰ ਨੇ ਕੀਤਾ ਇਹਦਾ ਪ੍ਰਭਾਵ ਕੀ ਪਊਗਾ, ਸੋ ਮੈਂ ਸਮਝਦਾ ਕਿ ਜਿਵੇਂ ਅਸੀਂ ਆਪਾਂ ਵਾਰ ਵਾਰ ਨਿਰੰਤਰ ਇੱਕ ਗੱਲ ਕਰਦੇ ਆ ਰਹੇ ਹਾਂ ਕਿ ਜਿਹੜਾ ਇਹ ਵਰਤਮਾਨ ਸੰਘਰਸ਼ ਆ ਇਹ ਇੱਕ ਗੁਰੂ ਦਾ ਕੌਤਕ ਆ। ਗੁਰੂ ਸਾਹਿਬ ਨੇ ਆਪਣੇ ਪਿੰਡੇ 'ਤੇ ਪੀੜ ਹੰਢਾ ਕੇ ਇਹ ਕੌਤਕ ਆ ਜਿਹੜਾ ਵਰਤਾਇਆ, ਸੁੱਤੀ ਕੌਮ ਨੂੰ ਜਗਾਇਆ। ਸੋ ਸਰਬੱਤ ਖਾਲਸਾ ਦੇ ਜਿਹੜਾ ਸਰਬੱਤ ਖਾਲਸਾ ਹੋਇਆ ਉਹਦੇ ਫੈਸਲੇ 'ਚ ਕੁਛ ਤਰੁੱਟੀਆਂ ਰਹਿ ਗਈਆਂ ਸੀ ਜਿਨ੍ਹਾਂ ਨੂੰ ਲੈ ਕੇ ਕੌਮ ਦੇ ਵਿੱਚ ਇੱਕ ਨਿਰਾਸ਼ਤਾ ਵੀ ਸੀਗੀ, ਕੌਮ ਉਹਨਾਂ ਸਾਰੇ ਫੈਸਲਿਆਂ 'ਤੇ ਉਹ ਪੂਰੀ ਤਰ੍ਹਾਂ ਸੰਤੁਸ਼ਟ ਵੀ ਨਹੀਂ ਸੀ। ਪਰੰਤੂ ਸਰਕਾਰ ਨੇ ਅੱਜ ਜੋ ਕੁਝ ਕਰਤਾ ਕਿ ਕੌਮ ਦੇ ਇੱਕ ਫੈਸਲੇ 'ਤੇ ਉਹਨੇ ਵਾਰ ਕੀਤਾ, ਉਸ ਵਾਰ ਦੇ ਨਾਲ ਸਰਕਾਰ ਦੇ ਇਸ ਧੱਕੇ ਦੇ ਨਾਲ ਕੌਮ ਦੇ ਜਿਹੜਾ ਉਹ ਸਰਬੱਤ ਖਾਲਸੇ ਦੇ ਹੋਏ ਫੈਸਲਿਆਂ ਦੇ ਬਾਰੇ ਜਿਹੜਾ ਰੋਸ ਸੀ ਮਨਾਂ ਦੇ ਵਿੱਚ ਕਿ ਇਹ ਠੋਸ ਫੈਸਲੇ ਨਹੀਂ ਲੈ ਗਏ, ਉਹ ਰੋਸ ਆ ਜਿਹੜਾ ਉਹ ਸਾਈਡ 'ਤੇ ਚਲਿਆ ਗਿਆ। ਹੁਣ ਕੌਮ ਫਿਰ ਦੁਬਾਰਾ ਉੱਥੇ ਹੀ ਆ ਕੇ ਖੜੀ ਹੋ ਗਈ ਆ ਕਿ ਖਾਸ ਸਰਕਾਰ ਆ ਜਿਹੜੀ ਉਹ ਸਿੱਖ ਪੰਥ ਨਾਲ ਹਰ ਕਦਮ 'ਤੇ ਧੱਕਾ ਕਰ ਰਹੀ ਆ। ਜੇ ਅਸੀਂ ਕੌਮ ਨੇ ਆਪਣੇ ਜਥੇਦਾਰ ਚੁਣੇ ਆ ਅਤੇ ਸਰਕਾਰ ਦਾ ਉਹਦੇ ਵਿੱਚ ਦਖਲ ਦੇਣ ਦਾ ਕੀ ਮਤਲਬ ਆ? ਅਸੀਂ ਸ਼ਾਂਤਮਈ ਢੰਗ ਦੇ ਨਾਲ ਗੁਰਦੁਆਰਾ ਸਾਹਿਬ 'ਚ ਜਾਣਾ ਚਾਹੁੰਦੇ ਹਾਂ ਅਤੇ ਸਰਕਾਰ ਦਾ ਉਹਦੇ ਵਿੱਚ ਕੀ ਦਖਲ ਆ? ਕੌਮ ਵੱਲੋਂ ਸਾਜੇ ਜਥੇਦਾਰ ਨੇ ਜਿਹੜੇ ਉਹ ਆਪਣੇ ਤਖਤਾਂ 'ਤੇ ਜਾ ਕੇ ਸੰਦੇਸ਼ ਦੇਣਾ ਚਾਹੁੰਦੇ ਆ ਅਤੇ ਸਰਕਾਰ ਦਾ ਉਹਦੇ ਵਿੱਚ ਕੀ ਦਖਲ ਆ? ਸੋ ਇਹ ਜੋ ਕੁਝ ਸਰਕਾਰ ਨੇ ਕੀਤਾ, ਸੋ ਜਿਵੇਂ ਜਿਵੇਂ ਗੱਲ ਕਰਦੇ ਹਾਂ ਕਿ ਗੁਰੂ ਦਾ ਕੌਤਕ ਆ ਉਹਦੇ ਜਿਹੜਾ ਪਾਪ ਦਾ ਘੜਾ ਉਹਨੂੰ ਨਿਰੰਤਰ ਭਰਨ ਦੀ ਗੱਲ ਆ ਜਿਹੜੀ ਉਹ ਚੱਲ ਰਹੀ ਆ। ਸੋ ਸਰਕਾਰ ਦੇ ਇਸ ਜਬਰ ਦਾ, ਸਰਕਾਰ ਦੀ ਇਸ ਧੱਕੇਸ਼ਾਹੀ ਦਾ, ਮਤਲਬ ਕੌਮ ਦੇ ਰੋਹ ਅਤੇ ਰੋਸ 'ਤੇ ਇਹ ਜ਼ਰੂਰ ਪ੍ਰਭਾਵ ਪਊਗਾ। ਉਹ ਠੰਡਾ ਨਹੀਂ ਹੋਊਗਾ, ਉਹ ਸ਼ਾਂਤ ਨਹੀਂ ਹੋਊਗਾ, ਉਹ ਹੋਰ ਭੜਕੂਗਾ। ਭਾਈ ਧਿਆਨ ਸਿੰਘ ਮੱਡ ਨੇ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਬਤੌਰ ਕਾਰਜਕਾਰੀ ਜਥੇਦਾਰ ਕੀ ਸੰਦੇਸ਼ ਦਿੱਤਾ ਅਤੇ ਗਿਆਨੀ ਗੁਰਬਚਨ ਸਿੰਘ ਜੀ ਦਾ ਕਿੰਨਾ ਕੁ ਵਿਰੋਧ ਹੋਇਆ? ਦੇਖੋ ਬੀਬਾ, ਜਿਸ ਤਰ੍ਹਾਂ ਆਪਾਂ ਵਾਰ ਵਾਰ ਇੱਕ ਗੱਲ ਕੀਤੀ ਆ ਕਿ ਕਿਉਂਕਿ ਜਥੇਦਾਰ ਮੰਡ ਨੂੰ ਕੌਮ ਨੇ ਆਪਣਾ ਜਥੇਦਾਰ ਬਣਾ ਕੇ, ਕਾਰਜਕਾਰੀ ਜਥੇਦਾਰ ਬਣਾਇਆ, ਅਤੇ ਉਹਨਾਂ ਨੇ ਜਿਹੜਾ ਸੰਦੇਸ਼ ਦੀਵਾਲੀ 'ਤੇ ਕੌਮ ਨੂੰ ਦਿੱਤਾ ਉਹਦੇ ਵਿੱਚ ਦੋ ਗੱਲਾਂ ਨੇ ਜਿਹੜੀਆਂ ਉਹ ਉੱਭਰ ਕੇ ਸਾਹਮਣੇ ਆਈਆਂ ਨੇ। ਪਹਿਲਾਂ ਤਾਂ ਉਹਨਾਂ ਦਾ ਸੀ ਕਿ ਜੋ ਕੁਝ ਬਾਦਲ ਕੇ ਕਰ ਰਹੇ ਨੇ ਉਹਦਾ ਉਹਨਾਂ ਨੇ ਮਤਲਬ ਜੋ ਕੁਝ ਪੰਜਾਬ ਦੇ ਵਿੱਚ ਵਾਪਰ ਰਿਹਾ, ਜੋ ਕੁਝ ਸਿੱਖਾਂ ਦੇ ਨਾਲ ਵਾਪਰ ਰਿਹਾ ਉਹਦੀ ਉਹਨਾਂ ਨੇ ਇੱਕ ਬਰੀਫ ਜਿਹੀ ਮਤਲਬ ਕਹਾਣੀ ਆ, ਜਿਹੜੀ ਤਸਵੀਰ ਆ ਜਿਹੜੀ ਉਹ ਕੌਮ ਦੇ ਸਾਹਮਣੇ ਪੇਸ਼ ਕੀਤੀ। ਦੂਸਰੀ ਜਿਹੜੀ ਉਹਨਾਂ ਨੇ ਜਿਹੜੀ ਇਹ ਆਪਣੇ ਸੰਦੇਸ਼ 'ਚ ਵੱਡੀ ਗੱਲ ਕੀਤੀ, ਜਿਹੜੀ ਸਰਬੱਤ ਖਾਲਸਾ 'ਚ ਰਹਿ ਗਈ ਸੀ, ਸਮੁੱਚੀ ਕੌਮ ਆ ਜਿਹੜੀ ਉਹ ਇਹ ਚਾਹੁੰਦੀ ਸੀ ਕਿ ਸਰਬੱਤ ਖਾਲਸਾ ਦੇ ਵਿੱਚ ਬਾਦਲ ਕਿਆਂ ਦੇ ਬਾਈਕਾਟ ਦਾ ਐਲਾਨ ਹੋਵੇ, ਪਰੰਤੂ ਉੱਥੇ ਉਹ ਐਲਾਨ ਆ ਜਿਹੜਾ ਉਹ ਨਹੀਂ ਸੀ ਕੀਤਾ ਗਿਆ, ਜਿਹਦੇ ਕਰਕੇ ਕੌਮ 'ਚ ਨਿਰਾਸ਼ਤਾ ਵੀ ਸੀ। ਸੋ ਭਾਈ ਧਿਆਨ ਸਿੰਘ ਮੱਡ ਨੇ ਜਿਹੜਾ ਸੰਦੇਸ਼ ਕੌਮ ਦੇ ਨਾਮ ਦੀਵਾਲੀ 'ਤੇ ਦਿੱਤਾ ਉਹਦੇ ਵਿੱਚ ਉਹਨਾਂ ਨੇ ਇਸ ਬਾਈਕਾਟ ਦਾ ਐਲਾਨ ਕੀਤਾ ਕਿ ਸਮੁੱਚੀ ਕੌਮ ਆ ਜਿਹੜੀ ਉਹਨੂੰ ਬਾਦਲ ਕਿਆਂ ਦਾ, ਕਿਉਂਕਿ ਬਾਦਲ ਕੇ ਇਹ ਸਾਬਤ ਹੋ ਗਏ ਨੇ ਕਿ ਉਹ ਪੰਥ ਦੁਖੀ ਨੇ, ਪੰਥ ਵਿਰੋਧੀ ਨੇ ਅਤੇ ਗੁਰੂ ਦੇ ਕਾਤਲ ਨੇ। ਸੋ ਇਸ ਕਾਰਨ ਸਮੁੱਚੀ ਕੌਮ ਨੂੰ ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ। ਪਹਿਲਾ ਸੱਦਾ ਉਹਨਾਂ ਨੇ ਬਾਦਲ ਕਿਆਂ ਦੇ ਬਾਈਕਾਟ ਦਾ ਦਿੱਤਾ, ਦੂਸਰਾ ਉਹਨਾਂ ਨੇ ਕਾਲੀ ਦੀਵਾਲੀ ਮਨਾਉਣ ਲਈ ਕੌਮ ਨੂੰ ਸੰਦੇਸ਼ ਦਿੱਤਾ ਸੀ, ਕੌਮ ਨੂੰ ਆਦੇਸ਼ ਦਿੱਤਾ ਸੀ। ਸੋ ਇਹ ਦੋ ਆਦੇਸ਼ ਆ ਜਿਹੜੇ ਉਹ ਭਾਈ ਧਿਆਨ ਸਿੰਘ ਮੰਡ ਵੱਲੋਂ ਕੌਮ ਨੂੰ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਦੀਵਾਲੀ ਦੇ ਮੌਕੇ ਜਿਹੜੇ ਦਿੱਤੇ ਗਏ ਨੇ, ਪਹਿਲਾ ਬਾਦਲਾਂ ਦਾ ਬਾਈਕਾਟ, ਦੂਸਰਾ ਸੀਗਾ ਕਾਲੀ ਦੀਵਾਲੀ। ਸੋ ਕਾਲੀ ਦੀਵਾਲੀ ਵਾਲਾ ਜਿਹੜਾ ਉਹਨਾਂ ਦਾ ਸੰਦੇਸ਼ ਆ ਉਹਨੂੰ ਕੌਮ ਨੇ ਖਿੜੇ ਮੱਥੇ ਪ੍ਰਵਾਨ ਕੀਤਾ।
ਬੜੇ ਲੰਬੇ ਸਮੇਂ ਬਾਅਦ ਅਸੀਂ ਜੇ ਗੱਲ ਕਰ ਲਈਏ ਕਿ 1984 ਤੋਂ ਬਾਅਦ 1984 ਤੋਂ ਬਾਅਦ ਇਹ ਜਿਹੜੀ ਦੀਵਾਲੀ ਆਈ ਆ ਇਹ ਸੱਚੀ ਮੁੱਚੀ ਸਮੁੱਚੀ ਕੌਮ ਵੱਲੋਂ ਕਾਲੀ ਦੀਵਾਲੀ ਵਜੋਂ ਮਨਾਈ ਗਈ ਆ। ਦੂਸਰੇ ਧਰਮਾਂ ਦੇ ਲੋਕ ਉਹਨਾਂ 'ਚ ਹਿੰਦੂ ਈਸਾਈ ਮੁਸਲਮਾਨ ਵੀ ਨੇ ਜਿਨ੍ਹਾਂ ਨੇ ਮਤਲਬ ਇਸ ਸਮੇਂ ਕੌਮ ਦੀ ਜਿਹੜੀ ਪੀੜਾ ਉਹਦੇ 'ਚ ਸ਼ਾਮਿਲ ਹੋ ਕੇ ਸੋ ਕਿਤੇ ਵੀ ਮਤਲਬ ਪਿੰਡਾਂ ਦੇ ਵਿੱਚ ਤਾਂ ਵਿਸ਼ੇਸ਼ ਕਰਕੇ ਕਿਤੇ ਵੀ ਦੀਪਮਾਲਾ ਜਾਂ ਪਟਾਕਿਆਂ ਦੀ ਆਵਾਜ਼ ਆ ਜਿਹੜੀ ਉਹ ਨਹੀਂ ਸੁਣਾਈ ਦਿੱਤੀ। ਬਹੁਤ ਸਾਰੇ ਪਿੰਡਾਂ ਦੇ ਵਿੱਚ ਪਿੰਡਾਂ ਦੀਆਂ ਜਿਹੜੀਆਂ ਸੰਗਤਾਂ ਸੀ ਉਹਨਾਂ ਨੇ ਖੁਦ ਸ਼ਾਮ ਨੂੰ ਮਤਲਬ ਸਤਨਾਮ ਵਾਹਿਗੁਰੂ ਦਾ ਜਾਪ ਕਰਦਿਆਂ ਹੋਇਆਂ ਪਿੰਡਾਂ ਦੇ ਵਿੱਚ ਚੱਕਰ ਲਾਏ ਆ। ਜੇ ਕਿਸੇ ਇੱਕ ਅੱਧ ਘਰ ਨੇ ਇਸ ਤਰ੍ਹਾਂ ਕੋਈ ਕੀਤਾ ਵੀ ਹੋਇਆ ਸੀ ਤਾਂ ਉਹ ਵੀ ਬੰਦ ਕਰਾਇਆ ਗਿਆ। ਮਤਲਬ ਪਿੰਡਾਂ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ ਜਿਹੜੀ ਕਾਲੀ ਦੀਵਾਲੀ ਦਾ ਪ੍ਰਭਾਵ ਸੀਗਾ ਇਹ 90% ਤੋਂ ਵੱਧ ਰਿਹਾ ਅਤੇ ਸ਼ਹਿਰਾਂ ਦੇ ਵਿੱਚ ਛੋਟੇ ਸ਼ਹਿਰਾਂ 'ਚ ਪ੍ਰਭਾਵ ਵੱਧ ਸੀ, ਵੱਡੇ ਸ਼ਹਿਰਾਂ 'ਚ ਥੋੜ੍ਹਾ ਥੋੜ੍ਹਾ ਘੱਟਦਾ ਗਿਆ। ਸੋ ਸਮੁੱਚੇ ਰੂਪ ਦੇ ਵਿੱਚ ਅਸੀਂ ਕਹਿ ਸਕਦੇ ਹਾਂ ਕਿ 1984 ਤੋਂ ਬਾਅਦ ਪਹਿਲੀ ਵਾਰ ਆ ਕਿ ਸਮੁੱਚੀ ਕੌਮ ਨੇ ਕਾਲੀ ਦੀਵਾਲੀ ਨੂੰ, ਕਿਉਂਕਿ ਇਹ ਜਿਹੜਾ ਸੱਦਾ ਸੀ ਇਹ ਗੁਰੂ ਦੇ ਨਾਮ 'ਤੇ ਸੀ ਕਿ ਗੁਰੂ ਸਾਹਿਬਾਨ ਦੇ ਅੰਗ ਪਵਿੱਤਰ ਪਾਵਨ ਅੰਗਾਂ ਦਾ ਵਹਿਸ਼ੀਆਨਾ ਢੰਗ ਦੇ ਨਾਲ ਲਗਾਤਾਰ ਕਤਲੇਆਮ ਹੋ ਰਿਹਾ ਅਤੇ ਦੋਸ਼ੀ ਉਹ ਫੜੇ ਨਹੀਂ ਜਾ ਰਹੇ। ਸੋ ਇਸ ਕਾਰਨ ਮਤਲਬ ਕੌਮ ਨੇ ਇਸ ਪੀੜਾ ਨੂੰ ਮਹਿਸੂਸ ਕਰਦਿਆਂ ਹੋਇਆਂ ਸਮੁੱਚੀ ਕੌਮ ਨੇ ਕਾਲੀ ਦੀਵਾਲੀ ਨੂੰ ਬੜਾ ਵੱਡਾ ਹੁੰਗਾਰਾ ਦਿੱਤਾ ਅਤੇ ਇਹ ਅਸੀਂ ਜਿਹੜਾ ਕਹਿ ਸਕਦੇ ਹਾਂ ਕਿ ਭਾਈ ਧਿਆਨ ਸਿੰਘ ਮੰਡ ਵੱਲੋਂ ਜਿਹੜਾ ਸੰਦੇਸ਼ ਕੌਮ ਦੇ ਨਾਮ ਆਦੇਸ਼ ਦਿੱਤਾ ਗਿਆ ਸੀ ਕਾਲੀ ਦੀਵਾਲੀ ਵਾਲਾ ਉਹਨੂੰ ਕੌਮ ਨੇ ਖਿੜੇ ਮੱਥੇ ਪ੍ਰਵਾਨ ਕੀਤਾ ਅਤੇ ਉਹਨੂੰ ਸਿਰੇ ਵੀ ਚੜਾਇਆ। ਸੋ ਉਹਨਾਂ ਨੇ ਇਹ ਜਿਹੜੇ ਦੋ ਮਤਲਬ ਬਾਦਲਾਂ ਦਾ ਬਾਈਕਾਟ ਦਾ ਜਿਹੜਾ ਆਦੇਸ਼ ਦਿੱਤਾ, ਹੁਣ ਆਉਣ ਵਾਲੇ ਦਿਨਾਂ 'ਚ ਇਹ ਜ਼ਰੂਰ ਦੇਖਣ ਵਾਲੀ ਗੱਲ ਆ ਕਿ ਕੌਮ ਉਹਨੂੰ ਕਿੰਨਾ ਕੁ ਪ੍ਰਵਾਨ ਕਰਦੀ ਆ। ਹਾਂ, ਅਗਲਾ ਜਿਹੜਾ ਤੁਸੀਂ ਸਵਾਲ ਕੀਤਾ ਕਿ ਇੱਕ ਪਾਸੇ ਜਿਹੜੇ ਅਕਾਲ ਤਖਤ ਦੇ ਜਥੇਦਾਰ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਹੋਏ ਨੇ ਜਿਨ੍ਹਾਂ ਨੂੰ ਕੌਮ ਨੇ ਰੱਦ ਕਰ ਦਿੱਤਾ ਹੋਇਆ, ਉਹਨਾਂ ਨੇ ਵੀ ਪਰੰਪਰਾ ਦੇ ਅਨੁਸਾਰ ਦਸ਼ਨੀ ਦਿਓੜੀ ਦੀ ਫਸੀਲ ਤੋਂ ਕੌਮ ਦੇ ਨਾਮ ਸੰਦੇਸ਼ ਜਾਰੀ ਕੀਤਾ, ਪਰੰਤੂ ਉਹ ਸੰਦੇਸ਼ ਕੀ ਸੀ ਉਹ ਕਿਸੇ ਨੇ ਸੁਣਿਆ ਨਹੀਂ। ਉੱਥੇ ਜਿਹੜੀਆਂ ਸੰਗਤਾਂ ਹਾਜ਼ਰ ਸੀ ਉਸ ਮੌਕੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ, ਉਹਨਾਂ ਸਮੁੱਚੀਆਂ ਸੰਗਤਾਂ ਨੇ ਕਾਲੇ ਝੰਡਿਆਂ ਦੇ ਨਾਲ ਮਤਲਬ ਉਹਦਾ ਗਿਆਨੀ ਗੁਰਬਚਨ ਸਿੰਘ ਦਾ ਵਿਰੋਧ ਕੀਤਾ ਅਤੇ ਉਸ ਵਿਰੋਧ ਦੇ ਵਿੱਚ ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ ਇਹ ਕਿਸੇ ਨੂੰ ਸੁਣਿਆ ਨਹੀਂ ਗਿਆ। ਸਿਰਫ ਅਤੇ ਸਿਰਫ ਇਹ ਦਿਖਾਈ ਦਿੱਤਾ ਕਿ ਕੌਮ ਨੇ ਇੱਕ ਵੱਡੇ ਰੂਪ ਦੇ ਵਿੱਚ ਉਹਨਾਂ ਦਾ ਵਿਰੋਧ ਕੀਤਾ। ਇੱਕ ਜਿਹੜਾ ਸਿੰਘ ਸੀਗਾ ਜਿਹੜਾ ਮਤਲਬ ਜਜ਼ਬਾਤੀ ਸਿੰਘ ਸੀ ਉਹ ਤਾਂ ਮਤਲਬ ਦਰਸ਼ਨੀ ਡਿਊਟੀ ਦੇ ਉੱਪਰ ਜਿੱਥੇ ਉਹ ਖੜ੍ਹੇ ਸੀ ਉੱਥੇ ਵੀ ਪਹੁੰਚ ਗਿਆ ਅਤੇ ਅੰਦਰੋਂ ਦਰਵਾਜ਼ਾ ਬੰਦ ਕੀਤਾ ਹੋਇਆ ਸੀ, ਉੱਥੇ ਉਹਨੇ ਜਾ ਕੇ ਲੱਤਾਂ ਲੁੱਤਾਂ ਮਾਰ ਕੇ ਉਹ ਵੀ ਕੋਸ਼ਿਸ਼ ਕੀਤੀ। ਸੋ ਇਸ ਇਹ ਸਥਿਤੀ ਪੈਦਾ ਹੋ ਗਈ ਆ ਕਿ ਅੱਜ ਦੀ ਤਰੀਕ ਦੇ ਵਿੱਚ ਗਿਆਨੀ ਗੁਰਬਚਨ ਸਿੰਘ ਨੂੰ ਜਿਨ੍ਹਾਂ ਨੂੰ ਸ਼੍ਰੋਮਣੀ ਕਮੇਟੀ ਜਾਂ ਬਾਦਲ ਕੇ ਅੱਜ ਵੀ ਅਕਾਲ ਤਖਤ ਦੇ ਜਥੇਦਾਰ ਵਜੋਂ ਪੇਸ਼ ਕਰ ਰਹੇ ਨੇ, ਸਮੁੱਚੀ ਕੌਮ ਆ ਜਿਹੜੀ ਉਹਨਾਂ ਨੂੰ ਕਿਸੇ ਵੀ ਰੂਪ ਦੇ ਵਿੱਚ ਪ੍ਰਵਾਨ ਕਰਨ ਲਈ ਤਿਆਰ ਨਹੀਂ। ਇਹ ਕੱਲ੍ਹ ਜੋ ਕੁਝ ਦੀਵਾਲੀ ਵਾਲੇ ਦਿਨ ਸ਼੍ਰੀ ਅੰਮ੍ਰਿਤਸਰ ਦਰਬਾਰ ਸਾਹਿਬ ਕੰਪਲੈਕਸ 'ਚ ਵਾਪਰਿਆ ਉਹਦੇ ਨਾਲ ਉਹ ਸਾਫ਼ ਹੋ ਗਿਆ। ਹੁਣ ਜਦੋਂ ਕੌਮ ਵੱਲੋਂ ਥਾਪੇ ਗਏ ਤਿੰਨੋਂ ਜਥੇਦਾਰਾਂ ਨੂੰ ਬਾਦਲ ਸਰਕਾਰ ਨੇ ਜੇਲ੍ਹ 'ਚ ਡੱਕ ਦਿੱਤਾ ਹੈ, ਉਸ ਤੋਂ ਬਾਅਦ ਇਸ ਸੰਘਰਸ਼ ਦੀ ਬਾਗਡੋਰ ਕੌਣ ਸੰਭਾਲੇਗਾ? ਦੇਖੋ ਬੀਬਾ, ਇਹ ਜਿਹੜਾ ਸੰਘਰਸ਼ ਚੱਲ ਰਿਹਾ ਮੈਂ ਸਮਝਦਾ ਕਿ ਇਹ ਕਿਉਂਕਿ ਗੁਰੂ ਦੇ ਨਾਮ 'ਤੇ ਚੱਲ ਰਿਹਾ ਸੰਘਰਸ਼ ਆ, ਜਿਹੜਾ ਮੁੱਖ ਮੁੱਦਾ ਹੈ ਜਿਹੜਾ ਮੁੱਖ ਵਿਸ਼ਾ ਹੈ ਜਿਹੜਾ ਇਸ ਸੰਘਰਸ਼ ਦਾ ਉਹ ਆ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਵਿੱਤਰ ਪਾਵਨ ਅੰਗਾਂ ਦਾ ਹੋ ਰਿਹਾ ਵਹਿਸ਼ੀਆਨਾ ਢੰਗ ਨਾਲ ਆਏ ਦਿਨ ਕਤਲੇਆਮ, ਗੁਰਬਾਣੀ ਦੀ ਆਏ ਦਿਨ ਹੋ ਰਹੀ ਨਰਾਦਰੀ ਆ, ਕੌਮ ਦੀ ਹੋਂਦ 'ਤੇ ਆਏ ਦਿਨ ਹੋ ਰਹੇ ਹਮਲੇ ਨੇ। ਸੋ ਕਿਉਂਕਿ ਇਹ ਜਿਹੜਾ ਸਮੁੱਚਾ ਸੰਘਰਸ਼ ਇਹ ਮੁੱਦਿਆਂ 'ਤੇ ਆ, ਤੋ ਇਹਨਾਂ ਮੁੱਦਿਆਂ 'ਤੇ ਸੰਘਰਸ਼ ਲੜਨ ਤੋਂ ਕੌਮ ਆ ਜਿਹੜੀ ਉਹ ਕਦੇ ਵੀ ਪਿੱਛੇ ਨਹੀਂ ਹਟੂਗੀ, ਭਾਵੇਂ ਜਥੇਦਾਰਾਂ ਨੂੰ ਜੇਲ੍ਹਾਂ 'ਚ ਡੱਕ ਦੇਣ, ਭਾਵੇਂ ਆਗੂਆਂ ਨੂੰ ਜੇਲ੍ਹਾਂ 'ਚ ਡੱਕ ਦੇਣ, ਭਾਵੇਂ ਜੇਲ੍ਹਾਂ ਦੇ ਮਤਲਬ ਦਰਵਾਜ਼ੇ ਆ ਜਿਹੜੇ ਉਹ ਸਮੁੱਚੀ ਕੌਮ ਲਈ ਖੋਲ੍ਹ ਦੇਣ ਕਿ ਸਮੁੱਚੀ ਕੌਮ ਨੂੰ ਜੇਲ੍ਹਾਂ 'ਚ ਡੱਕਣਾ ਵਾ, ਪਰੰਤੂ ਇਸ ਦੇ ਬਾਵਜੂਦ ਇਸ ਸੰਘਰਸ਼ ਨੂੰ ਬਾਦਲ ਸਰਕਾਰ ਆ ਜਿਹੜੀ ਉਹ ਆਪਣੇ ਧੱਕੇ ਨਾਲ ਆਪਣੇ ਜ਼ੋਰ ਨਾਲ ਆਪਣੇ ਜ਼ਬਰ ਨਾਲ ਖਤਮ ਨਹੀਂ ਕਰ ਸਕਦੀ, ਦਬਾਅ ਨਹੀਂ ਕਰ ਸਕਦੀ। ਜੇ ਅੱਜ ਜਥੇਦਾਰ ਜੇਲ੍ਹਾਂ 'ਚ ਡੱਕ ਦਿੱਤੇ ਗਏ ਨੇ ਤਾਂ ਹੋਰ ਜਥੇਦਾਰ ਨੇ ਜਿਹੜੇ ਉਹ ਵੀ ਖੜ੍ਹੇ ਹੋ ਜਾਣਗੇ, ਸੰਘਰਸ਼ ਦੀ ਵਾਂਗਡੋਰ ਸੰਭਾਲਣ ਵਾਲੇ ਹੋਰ ਵੀ ਬਥੇਰੇ ਮੈਦਾਨ 'ਚ ਆ ਜਾਣਗੇ। ਸੋ ਇਸ ਗੱਲ ਦਾ ਮੈਨੂੰ ਪੂਰਨ ਭਰੋਸਾ ਕਿ ਇਹ ਸੰਘਰਸ਼ ਜਿਹੜਾ ਗੁਰੂ ਦੇ ਨਾਮ 'ਤੇ ਹੋ ਰਿਹਾ, ਇਸ ਸੰਘਰਸ਼ ਨੂੰ ਦੁਨੀਆ ਦੀ ਕੋਈ ਤਾਕਤ ਆ ਜਿਹੜੀ ਉਹ ਦਬਾ ਨਹੀਂ ਸਕਦੀ। ਬਾਦਲ ਕਹਿਣ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਜੇ ਉਹਨਾਂ ਨੇ ਕੌਮ ਨੂੰ ਇਹ ਚੁਣੌਤੀ ਦਿੱਤੀ ਆ ਕਿ ਤੁਸੀਂ ਜਥੇਦਾਰ ਥਾਪਿਆ ਸੀ ਜੇਲ੍ਹਾਂ 'ਚ ਡੱਕਤੇ ਆ, ਸੋ ਇਸ ਦਾ ਕੌਮ ਆ ਜਿਹੜਾ ਉਹ ਜ਼ੋਰਦਾਰ ਢੰਗ ਨਾਲ ਜਵਾਬ ਦਊਗੀ। ਇਹ ਜਿਹੜੀ ਰੂਪ ਰੇਖਾ ਸੰਘਰਸ਼ ਦੀ ਅਗਲੇ 2-4 ਦਿਨਾਂ 'ਚ ਸਾਡੇ ਸਾਹਮਣੇ ਆਜੂਗੀ, ਪਰੰਤੂ ਮੈਨੂੰ ਇਸ ਗੱਲ ਦਾ ਪੂਰਨ ਭਰੋਸਾ ਕਿ ਕੌਮ ਬਾਦਲਕਿਆਂ ਦੇ ਇਸ ਹੱਲੇ ਦਾ ਜ਼ਰੂਰ ਮੂੰਹ ਤੋੜਵਾਂ ਜਵਾਬ ਦਊਗੀ ਅਤੇ ਜਿਹੜਾ ਗੁਰੂ ਦੇ ਨਾਮ 'ਤੇ ਚੱਲ ਰਿਹਾ ਸੰਘਰਸ਼ ਆ ਇਹ ਹੋਰ ਤਿੱਖਾ ਤੇਜ਼ ਹੋਊਗਾ।
ਭਾਈ ਜਗਤਾਰ ਸਿੰਘ ਹਵਾਰਾ ਦੀ ਜਥੇਦਾਰੀ ਤੋਂ ਬਾਅਦ ਇਲੈਕਟ੍ਰੋਨਿਕ ਮੀਡੀਆ ਜਿਹੜਾ ਹੁਣ ਤੱਕ ਸਿੱਖ ਸੰਘਰਸ਼ਾਂ ਨੂੰ ਲੈ ਕੇ ਕੁੰਭਕਰਨੀ ਨੀਂਦ ਸੁੱਤਾ ਰਿਹਾ ਹੈ, ਆਪਣੀ ਕਾਮਾ ਰੌਲੀ 'ਤੇ ਉਤਰਿਆ ਹੋਇਆ ਹੈ। ਤੁਸੀਂ ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਦੇਖੋ ਬੀਬਾ, ਆਪਾਂ ਨਿਰੰਤਰ ਇਹ ਗੱਲ ਕਹਿੰਦੇ ਆ ਰਹੇ ਹਾਂ ਕਿ ਇਸ ਦੇਸ਼ ਦਾ ਜਿਹੜਾ ਮੀਡੀਆ ਹੈ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ ਅਤੇ ਚਾਹੇ ਉਹ ਪ੍ਰਿੰਟ ਮੀਡੀਆ, ਪ੍ਰਿੰਟ ਮੀਡੀਆ 'ਚ ਚਾਹੇ ਉਹ ਹਿੰਦੀ ਅਖਬਾਰ ਨੇ, ਚਾਹੇ ਉਹ ਅੰਗਰੇਜ਼ੀ ਅਖਬਾਰ ਨੇ, ਅਤੇ ਚਾਹੇ ਸਾਡੇ ਪੰਜਾਬ ਦੇ ਕਈ ਪੰਜਾਬੀ ਅਖਬਾਰ ਵੀ ਨੇ, ਇਹ ਜਿਹੜੇ ਸਿੱਖ ਵਿਰੋਧੀ ਸੋਚ ਦੇ ਜਿਹੜੇ ਧਾਰਨੀ ਲੋਕ ਨੇ, ਇਹ ਉਹਨਾਂ ਦੇ ਹੱਥਾਂ ਦੇ ਖਿਡੌਣੇ ਨੇ। ਸੋ ਇਸੇ ਕਾਰਨ ਪ੍ਰਿੰਟ ਮੀਡੀਆ ਜਾਂ ਇਲੈਕਟ੍ਰੋਨਿਕ ਮੀਡੀਆ, ਅਸੀਂ ਇਲੈਕਟ੍ਰੋਨਿਕ ਮੀਡੀਆ ਦੀ ਗੱਲ, ਜਿਹੜੇ ਤੁਸੀਂ ਸਵਾਲ ਇਲੈਕਟ੍ਰੋਨਿਕ ਮੀਡੀਆ ਬਾਰੇ ਕੀਤਾ, ਇਹਦੀ ਅਸੀਂ ਗੱਲ ਕਰ ਲਈਏ, ਬਾਪੂ ਸੂਰਤ ਸਿੰਘ ਖਾਲਸਾ ਜਿਹੜਾ ਉਹ 11 ਮਹੀਨੇ ਹੋ ਗਏ ਨੇ, ਹਾਂਜੀ 16 ਤਰੀਕ ਨੂੰ ਉਹਨਾਂ ਨੂੰ 11 ਮਹੀਨੇ ਹੋ ਜਾਣੇ ਨੇ, ਜਿਹੜਾ ਉਹਨਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਲਈ, ਜਿਹੜੇ ਸਜ਼ਾ ਪੂਰੀ ਕਰ ਚੁੱਕੇ ਬੰਦੀ ਸਿੰਘ ਨੇ, ਉਹਨਾਂ ਦਾ ਉਹ ਮਨੁੱਖੀ ਅਧਿਕਾਰ ਹੈ। ਸੋ ਮਨੁੱਖੀ ਅਧਿਕਾਰਾਂ ਦੀ ਰਾਖੀ ਲਈ ਇੱਕ 83 ਸਾਲ ਦੇ ਬਜ਼ੁਰਗ ਨੇ 11 ਮਹੀਨਿਆਂ ਤੋਂ ਇੱਕ ਸੰਘਰਸ਼ ਆਰੰਭਿਆ ਹੋਇਆ, ਇਲੈਕਟ੍ਰੋਨਿਕ ਮੀਡੀਆ ਨੂੰ ਅੱਜ ਤੱਕ ਦਿਖਾਈ ਨਹੀਂ ਦਿੱਤਾ, ਪ੍ਰਿੰਟ ਮੀਡੀਆ ਨੂੰ ਅੱਜ ਤੱਕ ਦਿਖਾਈ ਨਹੀਂ ਦਿੱਤਾ, ਕਿਸੇ ਨੇ ਗੱਲ ਨਹੀਂ ਕੀਤੀ, ਕਿਸੇ ਨੇ ਇਹ ਚਰਚਾ ਦੁਨੀਆ ਦੇ ਸਾਹਮਣੇ ਲੈ ਕੇ ਜਾਣ ਦੀ ਕੋਸ਼ਿਸ਼ ਨਹੀਂ ਕੀਤੀ ਕਿ ਇੰਨੇ ਜਿਹੜੇ ਸਿੰਘ ਨੇ, ਚਾਹੇ ਉਹ ਕਿਸੇ ਵੀ ਧਰਮ ਸਿੰਘਾਂ ਤੋਂ ਇਲਾਵਾ ਸੀ, ਚਾਹੇ ਇਹ ਵੀ ਕਹੀਏ ਕਿ ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧਿਤ ਗੱਲ ਕੈਦੀਆਂ ਦੀ ਗੱਲ ਕਰਦੇ, ਕਿ ਦੇਸ਼ ਦੀਆਂ ਜੇਲ੍ਹਾਂ 'ਚ ਇੰਨੇ ਕੈਦੀ ਨੇ ਜਿਨ੍ਹਾਂ ਦੀ ਸਜ਼ਾ ਪੂਰੀ ਹੋ ਚੁੱਕੀ ਹੈ, ਪਰੰਤੂ ਸਰਕਾਰ ਉਹਨਾਂ ਨੂੰ ਰਿਹਾਅ ਨਹੀਂ ਕਰ ਰਹੀ। ਕਿਸੇ ਇਲੈਕਟ੍ਰੋਨਿਕ ਮੀਡੀਆ 'ਤੇ ਸਾਨੂੰ ਇਸ ਤਰ੍ਹਾਂ ਦੀ ਖਬਰ, ਕਿਸੇ ਇਸ ਤਰ੍ਹਾਂ ਦੀ ਕੋਈ ਖੋਜੀ ਖਬਰ ਆ ਜਿਹੜੀ ਸਾਡੇ ਸਾਹਮਣੇ ਨਹੀਂ ਆਈ, ਬਾਪੂ ਸੂਰ ਸਿੰਘ ਖਾਲਸਾ ਦੇ ਸੰਘਰਸ਼ ਨੂੰ ਪੂਰੀ ਤਰ੍ਹਾਂ ਅੱਖੋਂ ਪਰੋਖੇ ਕਰ ਦਿੱਤਾ, ਕਿਸੇ ਨੇ ਉਸ ਬਾਰੇ ਨਹੀਂ ਗੱਲ ਕੀਤੀ। ਸੋ ਅਗਲੀ ਗੱਲ ਜਿਹੜੀ ਤੁਸੀਂ ਕੀਤੀ ਹੈ ਕਿ ਇਹ ਜਿਹੜਾ ਸਿੱਖ ਸੰਘਰਸ਼ ਚੱਲ ਰਿਹਾ 1 ਜੂਨ ਤੋਂ, 1 ਜੂਨ ਨੂੰ ਜਵਾਹਰ ਸਿੰਘ ਵਾਲਾ ਪਿੰਡ ਆ ਜਿਹੜਾ, ਉੱਥੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਪਾਵਨ ਸਰੂਪ ਆ ਜਿਹੜੇ ਉਹ ਚੋਰੀ ਹੋਏ, ਕਿਸੇ ਮੀਡੀਆ ਨੇ ਖਬਰ ਨਹੀਂ ਦਿੱਤੀ। ਉਸ ਤੋਂ ਬਾਅਦ 2 ਵਾਰ ਫਰੀਦਕੋਟ ਜ਼ਿਲ੍ਹਾ ਜਿਹੜਾ ਉਹ ਬੰਦ ਕਰਵਾਇਆ ਗਿਆ, ਇਸੇ ਰੋਸ ਦੇ ਵਜੋਂ ਕਿ ਗੁਰੂ ਸਾਹਿਬ ਦੇ ਪਵਿੱਤਰ ਪਾਵਨ ਸਰੂਪ ਆ ਜਿਹੜੇ, ਉਹਨਾਂ ਦਾ ਕੋਈ ਖੁਰਾ ਖੋਜ ਨਹੀਂ ਲੱਭਿਆ, ਕਿਸੇ ਮੀਡੀਆ ਨੇ ਖਬਰ ਨਹੀਂ ਦਿੱਤੀ। ਉਸ ਤੋਂ ਬਾਅਦ ਕੋਟਕਪੂਰੇ ਦੇ ਇਲਾਕੇ ਦੇ ਵਿੱਚ ਪੋਸਟਰ ਲੱਗੇ ਬੰਗਾਰ ਦੇਣ ਵਾਲੇ ਕਿ ਤੁਹਾਡਾ ਗੁਰੂ ਸਾਡੇ ਕੋਲ ਆ, ਜੇ ਤੁਹਾਡੀ ਹਿੰਮਤ ਆ ਤਾਂ ਆ ਕੇ ਲੱਭ ਲਓ, ਹਾਂਜੀ ਅਸੀਂ ਇਨਾਮ ਦੇਵਾਂਗੇ, ਕਿਸੇ ਮੀਡੀਆ ਨੇ ਖਬਰ ਨਹੀਂ ਦਿੱਤੀ ਕਿ ਪ੍ਰਸ਼ਾਸਨ ਕਿੱਥੇ ਸੁੱਤਾ। ਬਿਲਕੁਲ ਉਸ ਤੋਂ ਬਾਅਦ ਜਿਹੜੇ ਬੰਗਾਰ ਦੇਣ ਵਾਲੇ ਪੋਸਟਰ ਲੱਗੇ ਕਿ ਸਿੱਖੋ ਤੁਸੀਂ ਸਾਡੇ ਗੁਰੂ ਦੀ ਫਿਲਮ ਨਹੀਂ ਚੱਲਣ ਦਿੱਤੀ, ਅਸੀਂ ਹੁਣ ਤੁਹਾਡੇ ਗੁਰੂ ਦੀ ਇਹੋ ਜਿਹੀ ਨਿਰਾਦਰ ਕਰਾਂਗੇ ਕਿ ਤੁਸੀਂ ਯਾਦ ਕਰੋਗੇ, ਫਿਰ ਉਹੀ ਗੱਲ ਹੋਈ। ਉਸ ਤੋਂ ਬਾਅਦ ਗੁਰੂ ਸਾਹਿਬ ਦੇ ਅੰਗਾਂ ਦਾ, ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਹੋ ਕੇ ਉਹਨਾਂ ਨੂੰ ਬਰਗਾੜੀ ਦੇ ਵਿੱਚ ਗਲੀਆਂ ਬਾਜ਼ਾਰਾਂ ਰੂੜੀਆਂ 'ਤੇ ਰੋਲਿਆ ਗਿਆ, ਉਹ ਵੀ ਕੋਈ ਨਹੀਂ। ਕੋਟਕਪੂਰੇ ਦੇ ਚੌਂਕ ਵਿੱਚ ਸ਼ਾਂਤਮਈ ਢੰਗ ਨਾਲ ਜਿਹੜਾ ਰੋਸ ਮੁਜ਼ਾਹਰਾ ਹੋ ਰਿਹਾ ਸੀ, ਜਿਹਦੀ ਅਗਵਾਈ ਧਾਰਮਿਕ ਸਖੀਤਾਂ ਕਰ ਰਹੀਆਂ ਸੀ, ਉਹਦੇ 'ਤੇ ਅਥਰੂ ਗੈਸ ਵੀ ਚੱਲੀ, ਉਹਦੇ 'ਤੇ ਪਾਣੀ ਦੀਆਂ ਬਛਾੜਾਂ ਵੀ ਚੱਲੀਆਂ, ਉਹਦੇ 'ਤੇ ਡੰਡਾ ਚਾਰਜ ਵੀ ਹੋਇਆ, ਉਹਦੇ 'ਤੇ ਗੋਲੀ ਵੀ ਚੱਲੀ, ਪਰੰਤੂ ਕਿਸੇ ਇਲੈਕਟ੍ਰੋਨਿਕ ਮੀਡੀਏ ਨੇ ਉਸ ਐਡੀ ਵੱਡੀ ਬੇਇਨਸਾਫੀ ਧੱਕੇਸ਼ਾਹੀ ਨੂੰ ਨਹੀਂ ਦਿਖਾਇਆ। ਹਾਂਜੀ, ਅਤੇ ਅੱਜ ਜਦੋਂ ਸਰਬੱਤ ਖਾਲਸਾ ਜਿਹੜਾ ਲੱਖਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਇਆ, ਉੱਥੇ ਇਹ ਗੱਲ ਨਹੀਂ ਕੀਤੀ ਕਿਸੇ ਨੇ ਕਿ ਇਹ ਇਕੱਠ ਆਖਰ ਨੂੰ ਕਿਉਂ ਹੋਇਆ, ਸਿੱਖਾਂ ਦੇ ਮਨ ਦੇ ਵਿੱਚ ਕਿਹੜੀ ਪੀੜਾ ਵਾ, ਕਿਹੜਾ ਰੋਹ ਆ, ਕਿਹੜਾ ਰੋਸ ਆ। ਦਿਖਾਇਆ ਕੀ ਜਾ ਰਿਹਾ ਕਿ ਸਿੱਖਾਂ ਨੇ ਇੱਕ ਖਾੜਕੂ ਨੂੰ, ਸਾਡੀ ਭਾਸ਼ਾ 'ਚ ਖਾੜਕੂ ਆ, ਉਹਨਾਂ ਨੇ ਉਹ ਜਿਹੜੀ ਭਾਸ਼ਾ 'ਚ ਗੱਲ ਕਰਦੇ ਨੇ, ਇੱਕ ਦਹਿਸ਼ਤਗਰਦ ਨੂੰ, ਇੱਕ ਅੱਤਵਾਦੀ ਨੂੰ, ਇੱਕ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦੇ ਕਾਤਲ ਨੂੰ ਸਿੱਖਾਂ ਨੇ ਆਪਣਾ ਜਥੇਦਾਰ ਥਾਪਤਾ। ਸੋ ਉਹਨਾਂ ਦਾ ਇਹ ਚੀਕ ਚਕਾੜਾ ਵਾ ਜਿਹੜਾ, ਉਹ ਜੇ ਉਹਨਾਂ ਨੇ ਪਾਇਆ ਤਾਂ ਇਸ ਗੱਲ 'ਤੇ ਪਾਇਆ ਕਿ ਸਿੱਖਾਂ ਨੇ ਇੱਕ ਉਸ ਖਾੜਕੂ ਸਿੰਘ ਨੂੰ, ਜਿਹਨੇ ਆਪਣੀ ਕੁਰਬਾਨੀ ਦੇ ਕੇ, ਜਿਹਨੇ ਮਤਲਬ ਬਹਾਦਰੀ ਅਤੇ ਦ੍ਰਿੜਤਾ ਦਾ ਸਬੂਤ ਦੇ ਕੇ ਉਸ ਜ਼ਾਲਮ ਬੇਅੰਤੇ ਨੂੰ ਸੋਧਾ ਲਾਇਆ ਸੀ, ਜਿਹਨੇ ਪੰਜਾਬ ਦੀ ਜਵਾਨੀ ਦਾ ਕਤਲੇਆਮ ਆ ਜਿਹੜਾ ਨਿਰੰਤਰ ਭਿਆਨਕ ਕਤਲੇਆਮ ਜਿਹੜਾ ਸ਼ੁਰੂ ਕੀਤਾ ਹੋਇਆ ਸੀ। ਸੋ ਅੱਜ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਇਹ ਗੱਲ ਇਸ ਦੇਸ਼ ਦੇ ਇਲੈਕਟ੍ਰੋਨਿਕ ਮੀਡੀਆ ਨੇ ਅਤੇ ਪ੍ਰਿੰਟ ਮੀਡੀਆ ਨੇ ਸਾਬਤ ਕਰ ਦਿੱਤੀ ਆ ਕਿ ਕੋਈ ਇਸ ਤਰ੍ਹਾਂ ਦੀ ਘਟਨਾ ਜਿਹੜੀ ਸਿੱਖਾਂ ਦੇ ਹੱਕ ਵਿੱਚ ਜਾਂਦੀ ਆ, ਜਿਹੜੀ ਸਿੱਖ ਸਿਧਾਂਤਾਂ ਦੀ ਰੋਸ਼ਨੀ ਨੂੰ ਪੂਰੀ ਦੁਨੀਆ 'ਚ ਲੈ ਕੇ ਜਾਂਦੀ ਆ, ਜਿਹੜੀ ਸਰਬੱਤ ਦੇ ਭਲੇ ਦਾ ਸੁਨੇਹਾ ਦਿੰਦੀ ਆ, ਜਿਹੜੀ ਮਾਨਵਤਾ ਦੀ ਭਲਾਈ ਦੀ ਗੱਲ ਕਰਦੀ ਆ, ਉਹਨੂੰ ਬਿਲਕੁਲ ਅੱਖੋਂ ਓਹਲੇ ਕਰ ਦਿਓ, ਅੱਖੋਂ ਪਰੋਖੇ ਕਰ ਦਿਓ, ਅਤੇ ਜਿਹੜੀ ਘਟਨਾ ਦੇ ਨਾਲ ਸਿੱਖਾਂ ਨੂੰ ਕਿਸੇ ਵੀ ਐਂਗਲ ਤੋਂ, ਕਿਸੇ ਵੀ ਨਜ਼ਰੀਏ ਤੋਂ, ਕਿਸੇ ਵੀ ਕੋਣ ਤੋਂ ਬਦਨਾਮ ਕੀਤਾ ਜਾ ਸਕਦਾ, ਉਸ ਘਟਨਾ ਨੂੰ ਵਧਾ ਚੜ੍ਹਾ ਕੇ, ਮਤਲਬ ਅਸੀਂ ਕਹਿ ਸਕਦੇ ਹਾਂ ਕਿ ਛੋਟੀ ਜਿਹੀ ਗੱਲ ਨੂੰ ਵੱਡੀ ਬਣਾ ਕੇ ਪੇਸ਼ ਕਰਨ ਦਾ ਯਤਨ ਆ ਜਿਹੜਾ ਉਹ ਇਸ ਦੇਸ਼ ਦਾ ਮੀਡੀਆ ਕਰਦਾ। ਹੁਣ ਭਾਈ ਜਗਤਾਰ ਸਿੰਘ ਹਵਾਰਾ, ਉਹਨਾਂ ਨੇ ਬੇਅੰਤ ਸਿੰਘ ਦਾ ਕਤਲ ਕੀਤਾ, ਕਿਉਂ ਕੀਤਾ,
ਇਸ ਬਾਰੇ ਕਿਸੇ ਵੀ ਮੀਡੀਏ 'ਤੇ ਇੱਕ ਸ਼ਬਦ ਦੀ ਗੱਲ ਨਹੀਂ ਹੋਣੀ ਕਿ ਬੇਅੰਤ ਸਿੰਘ ਦਾ ਕਤਲ ਕਿਉਂ ਹੋਇਆ, ਕਿਸੇ ਮੀਡੀਆ ਨੇ ਨਹੀਂ ਗੱਲ ਕਰਨੀ। ਜਿਹੜਾ 25,000 ਨੌਜਵਾਨਾਂ ਦੀਆਂ ਅਣਪਛਾਤੀਆਂ ਲਾਸ਼ਾਂ ਬੇਅੰਤ ਸਿੰਘ ਦੇ ਰਾਜ 'ਚ ਅਣਪਛਾਤੀਆਂ ਲਾਸ਼ਾਂ ਕਹਿ ਕੇ ਸਾੜੀਆਂ ਗਈਆਂ, ਕਿਸੇ ਮੀਡੀਆ ਨੇ ਉਹਦੀ ਗੱਲ ਨਹੀਂ ਕਰਨੀ। ਜਿਹੜੇ 36,250 ਨਹਿਰਾਂ ਅਤੇ ਦਰਿਆਵਾਂ ਦੇ ਕਿਨਾਰਿਆਂ 'ਤੇ ਰੂਹੀਆਂ ਬੀਜਾਬਾਨਾਂ ਵਿੱਚ ਸਾਡੇ ਸਿੱਖ ਨੌਜਵਾਨਾਂ ਦੇ ਝੂਠੇ ਪੁਲਿਸ ਮੁਕਾਬਲੇ ਕਰਾ ਕੇ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਕਿਸੇ ਮੀਡੀਆ ਨੇ ਗੱਲ ਨਹੀਂ ਕਰਨੀ। ਸੋ ਉਹਨਾਂ ਨੇ ਇਹ ਗੱਲ ਜ਼ਰੂਰ ਕੀਤੀ ਹੈ ਕਿ ਭਾਈ ਜਗਤਾਰ ਸਿੰਘ ਹਵਾਰਾ ਜਿਹੜਾ ਇਹ ਬੇਅੰਤ ਸਿੰਘ ਦਾ ਕਾਤਲ ਆ, ਅਤੇ ਸਿੱਖ ਕੌਮ ਆ ਜਿਹੜੀ ਉਹਨੂੰ ਆਪਣੀ ਜਿਹੜੀ ਸਰਵਉੱਚ ਸੰਸਥਾ ਜਿਹੜੀ ਉਹਦੀ ਧਾਰਮਿਕ ਸਰਵਉੱਚ ਸੰਸਥਾ ਜਿਹੜੀ ਉਹਦਾ ਜਥੇਦਾਰ ਥਾਪ ਰਹੀ ਆ। ਸੋ ਇਹ ਮੈਂ ਸਮਝਦਾ ਕਿ ਮੀਡੀਏ ਦਾ ਇੱਕ ਪਾਸੜ ਰਵੱਈਆ, ਜਿਹਨੂੰ ਮਤਲਬ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਮੀਡੀਆ ਦਾ ਧਰਮ ਹੈ ਕਿ ਉਹਨੇ ਜਿਹੜਾ ਸੱਚ ਹੈ ਉਹਨੂੰ ਦੁਨੀਆ ਸਾਹਮਣੇ ਲੈ ਕੇ ਜਾਣਾ ਹੁੰਦਾ। ਜੇ ਉਹ ਇਸ ਗੱਲ ਨੂੰ, ਮੈਂ ਚਲੋ ਮੰਨ ਲਓ ਕਿ ਉਹਨਾਂ ਦੇ ਐਂਗਲ ਅਨੁਸਾਰ ਇਹ ਜਿਹੜਾ ਫੈਸਲਾ ਵਾ ਭਾਈ ਜਗਤਾਰ ਸਿੰਘ ਹਵਾਰੇ ਦਾ ਗਲਤ ਹੈ, ਪਰੰਤੂ ਉਹ ਘੱਟੋ ਘੱਟ ਸਾਰਾ ਸੱਚ ਤਾਂ ਲੋਕਾਂ ਸਾਹਮਣੇ ਲਿਆਉਣ ਕਿ ਭਾਈ ਹਵਾਰੇ ਨੇ ਬੇਅੰਤ ਸਿੰਘ ਦਾ ਕਤਲ ਕੀਤਾ ਅਤੇ ਕਿਉਂ ਕੀਤਾ, ਉਹ ਗੱਲ ਕਿਉਂ ਨਹੀਂ ਸਾਹਮਣੇ ਲੈ ਕੇ ਆਉਂਦੀ ਜਾ ਰਹੀ। ਸੋ ਇਹ ਸਾਡੇ ਸਾਹਮਣੇ ਆ ਕਿ ਇਸ ਦੇਸ਼ ਦਾ ਕਾਨੂੰਨ ਵੀ, ਇਸ ਦੇਸ਼ ਦੇ ਹਾਕਮ ਵੀ, ਇਸ ਦੇਸ਼ ਦਾ ਮੀਡੀਆ ਵੀ ਸਿੱਖਾਂ ਨੂੰ ਹੋਰ ਰਹਿਣਕ ਨਾਲ ਅਤੇ ਇਸ ਦੇਸ਼ ਦੀ ਬਹੁਗਿਣਤੀ ਨੂੰ ਹੋਰ ਰਹਿਣਕ ਨਾਲ ਦੇਖਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।